लगी ਲੈਟ ਚ ਲਿਆ ਲੈਟ ਬੋਲੇ ये 100 हो गया अभी भूख लगी है ਕਰਨੀ ਹੋਣੀ ਤਾਂ ਜਲਦੀ ਆਹ ਕੋਲ ਨਾਲ ਦੇ वो आके कोई और रखा लिया नहीं ना मैं कह दूं कहां से मैंने पावर कर लिया ਉਹਨੂੰ ਦੀਦਾ ਨਿਕਲ ਜਾਵੇ ਬਟਾਇਆ ਜਿੱਦਾਂ ਪਾਇਆ ਵੇ नहीं नहीं ਕੈਂਟਰ ਜਦੋਂ ਕੈਂਟਰ ਦਾ ਗੋਠਾਂ ਨੂੰ ਨਾ ਪਟਾ ਨਿਕਲ ਜਾਣਾ चार पे ਹੈ चार ਨਾ ਉਹ ਕਦੇ ਅੰਦਰ ਵਾਰਿਆ ਉਹਨੇ ਨਾਲ ਲਾਈ ਪੈਪ ਦੇ ਥੱਲੇ ਨਹੀਂ ਪੈਪ ਤੱਕ ਪਹੁੰਚਿਆ ਹੀ ਨਹੀਂ ਮੇਰੇ ਸਾਹਮਣੇ नहीं पहुंचा 100 बच गया ਛਤੜੀ ਵੱਜ ਗਈ तो मेरा वो गल हुई थी ਛਤੜੀ ਵੱਜ ਗਈ ਸਲੰਸਰ ਗਿਆ ਉਹਦੀ ਸਫਾਈ ਦੇਖੀ ਸਫਾਈ ਆਉਣ ਡਈ किने वो मेरे पेन चढ़ी है ना ਵੱਜ ਗਈ ਸ਼ੋ ਵੱਜ ਗਈ ਬੜਾ ਸਾਫ ਹੈ ਫੋਨ ਯਾਰ ਨੇੜੇ ਕਰ ਝੂਮ ਕਰ ਹਾਂ ਵੱਜ ਗਈ ਸਾਰੀ ਸ਼ੋ ਵੱਜ ਗਈ बची शो ਸ਼ੋ ਵੱਜ ਗਈ ਸਿੱਧਾ ਕਰ ਲੈ ਉੱਥੋਂ ਸਿੱਧਾ ਕਰ ਲੈ ਪਛਾਣ ਨੂੰ ਸਕੋ ਮੈਂ ਕਹਿੰਦਾ शो बच गया मैं कहा शो बच गया 35000 ਜੜੀ ਤੇ ਲੱਡੂ ਪੁੱਤਰਾ ਹੀ ਉੱਤੇ बस छतड़ी बचा गई है ਜੜੀ ਵਜਾ ਗਈ मगर उन्हें बच गया शो बच गया है ना ਸ਼ੋ ਵੱਜ ਗਈ बच गई शो ਸ਼ੋ ਖੁੱਲੀ ਆ ਖਾਲੀ ਨਾ ਉਹ ਬੜੀ ਮਾਰ ਛਾ ਜਾ ਓਏ ਬੜੇ ਜੋਜ ਡਗਣਾ ਪਛਾਣ ਜਾ ਵੀਰ मैं दिखने ना चाहते हैं सही से थोड़ा सीधा कर देना तो बच गई वो था बच गया कर सको कोई गल नहीं बच गया नुकसान बच गई